हाँ जी नमस्कार जी, स्वागत है ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤੇ ਪੰਜਾਬ ਦਾ ਜਿਹੜਾ ਪਟਵਾਰੀ ਦਾ ਐਗਜ਼ਾਮ ਹੈ ਉਹਦੇ ਰਿਗਾਰਡਿੰਗ ਚੈਨਲ ਤੇ ਇਨਫੋਰਮੇਸ਼ਨ ਦਿੱਤੀਆਂ ਜਾ ਰਹੀਆਂ ਨੇ ਕਿ ਜਿਹੜਾ ਐਗਜ਼ਾਮ ਹੈ ਉਹ ਪੋਸਟਪੋਨ ਕਰ ਦਿੱਤਾ ਗਿਆ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਹੈ ਪੰਜਾਬ PSSB ਦੁਆਰਾ ਜਿਹੜਾ ਪੰਜਾਬ ਪਟਵਾਰੀ ਦਾ ਜਿਹੜਾ ਐਗਜ਼ਾਮ ਹੈ ਉਹਦੀ ਨਿਊ ਡੇਟ ਅਨਾਉਂਸਮੈਂਟ ਹੋਊਗੀ। ਤੇ ਜਿਹੜਾ ਪੁਰਾਣਾ ਜਿਹੜਾ ਹੈਗਾ ਉਹਨੂੰ ਕੀ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ। ਪਰ ਜਦੋਂ ਆਪਾਂ ਇਹਦੇ ਆਫੀਸ਼ੀਅਲ ਸਾਈਟ ਦੇ ਉੱਤੇ ਜਾਂਦੇ ਹਾਂ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਇਹ ਜਾਂ ਇਹਨਾਂ ਨੇ ਆਫੀਸ਼ੀਅਲ ਸਾਈਟ ਦੇ ਉੱਤੇ ਕੋਈ ਵੀ ਨੋਟਿਸ ਹੈ ਜਿਹੜਾ ਨਹੀਂ ਪਾਇਆ ਪੋਸਟਪੋਨ ਦੇ ਰਿਗਾਰਡਿੰਗ। ਕਰੰਟ ਨਿਊਜ਼ ਦੇ ਵਿੱਚ ਤੁਸੀਂ ਇੱਥੇ ਜਾ ਕੇ ਦੇਖ ਸਕਦੇ ਹੋ ਕਿ ਕੋਈ ਵੀ ਨੋਟਿਸ ਇਹ ਜਾਂ ਨਹੀਂ ਆਇਆ ਜਿਹਦੇ ਵਿੱਚ ਲਿਖਿਆ ਹੋਵੇ ਕਿ ਐਗਜ਼ਾਮ ਪੋਸਟਪੋਨ ਹੋ ਚੁੱਕਿਆ ਹੈ ਜਾਂ ਫਿਰ ਨਹੀਂ। ਕੱਲ ਨੂੰ ਜਾਂ ਫਿਰ ਪਰਸੋਂ ਨੂੰ ਜੇ ਆਉਂਦਾ ਨੋਟਿਸ ਆਫੀਸ਼ੀਅਲ ਸਾਈਟ ਦੇ ਉੱਤੇ ਤਾਂ ਫਿਰ ਆਪਾਂ ਮੰਨ ਸਕਦੇ ਹਾਂ ਕਿ ਹਾਂ ਵੀ ਐਗਜ਼ਾਮ ਪੋਸਟਪੋਨਡ ਹੈ, ਠੀਕ ਹੈ। ਪਰ ਹਜੇ ਤੱਕ ਜਦੋਂ ਤੱਕ ਆਫੀਸ਼ੀਅਲ ਸਾਈਟ ਤੇ ਨਹੀਂ ਕੁਝ ਆਉਂਦਾ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ, ਠੀਕ ਹੈ। ਤਾਂ ਜਿਹੜਾ ਵੀ ਤੁਸੀਂ ਆ ਦੇਖਣਾ ਆਫੀਸ਼ੀਅਲ ਸਾਈਟ ਤੋਂ ਦੇਖਣਾ ਜਿਹੜੀ ssb.punjab.govt.in ਦੀ ਸਾਈਟ ਹੈ ਇਹਦੇ ਉੱਤੇ ਜਾ ਕੇ ਤੁਸੀਂ ਵੀ ਦੇਖਣਾ ਹੈ। ਇੱਥੇ ਕਰੰਟ ਨਿਊਜ਼ ਦੇ ਸੈਕਸ਼ਨ ਦੇ ਵਿੱਚ ਤੁਹਾਨੂੰ ਜੇਕਰ ਕੋਈ ਨੋਟਿਸ ਆਉਂਦਾ ਤਾਂ ਇੱਥੇ ਤੁਹਾਨੂੰ ਉਹ ਦੱਸ ਦਿੱਤਾ ਜਾਵੇਗਾ, ਠੀਕ ਹੈ ਜੀ। ਵੈਸੇ ਹੋ ਸਕਦਾ ਕਿ ਐਗਜ਼ਾਮ ਜਿਹੜਾ ਹੈਗਾ ਉਹ ਕੈਂਸਲ, ਕਿਉਂਕਿ ਜਿਹੜੇ ਵੀ ਸੈਂਟਰ ਦੇ ਐਗਜ਼ਾਮ ਨੇ ਜਿਹੜੇ ਵੀ ਹੈਗੇ ਨੇ CHSL ਦਾ ਐਗਜ਼ਾਮ ਜਿਹੜਾ ਉਹ ਵੀ ਕੈਂਸਲ ਹੋ ਚੁੱਕਿਆ। ਤੇ ਪਟਵਾਰੀ ਦੇ ਲਈ 2-2.5 ਲੱਖ ਬੱਚਿਆਂ ਨੇ ਜਿਹੜਾ ਫਾਰਮ ਹੈ ਉਹ ਭਰਿਆ ਹੋਇਆ। ਤਾਂ ਇੰਨੇ ਇਸ ਕਰੋਨਾ ਦੇ ਟਾਈਮ ਤੇ ਮਤਲਬ ਇੰਨੇ ਬੱਚਿਆਂ ਨੂੰ ਇਕੱਠਾ ਕਰਨਾ ਸੌਖਾ ਨਹੀਂ ਹੋਵੇਗਾ, ਤਾਂ ਐਗਜ਼ਾਮ ਵੀ ਪੋਸਟਪੋਨ ਹੋ ਸਕਦਾ। ਪਰ ਹਜੇ ਤੱਕ ਆਫੀਸ਼ੀਅਲ ਨੋਟਿਸ ਨਹੀਂ ਆਇਆ। ਤਾਂ ਦੇਖਦੇ ਹਾਂ ਜਦੋਂ ਵੀ ਨੋਟਿਸ ਆਉਂਦਾ ਤੁਹਾਨੂੰ ਦੱਸ ਦਿੱਤਾ ਜਾਊਗਾ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਥੈਂਕ ਯੂ।